मैं गगनदीप कौर सिख चैनल दे सारे व्यूअर्स नू वाहेगुरु जी का खालसा वाहेगुरु जी की फतेह कहनी हां। टुडे इन द स्टूडियो वी हैव अ ग्रेट पर्सनालिटी एंड अ रेनोन्ड सिख स्कॉलर डॉक्टर सुखप्रीत सिंह उदोके। वीर जी वाहेगुरु जी का खालसा वाहेगुरु जी की फतेह। टुडे वी विल टॉक अबाउट अ वेरी इंपॉर्टेंट एंड वेरी ड्रेडफुल इशू दैट वॉज द होलोकास्ट That was happened in 1984. That was named Operation Blue Star. We are saying it Operation Blue Star, but it was not operation. It was an Holocaust. So we are just saying it an operation because we want our viewers to comprehend it like a complete plan or an operation. And we want to make them understand that how it was executed at that time. So, Dr. Sukhpreet Singh Ji Udoke, they had researched over this topic in complete details. And now, today, we are talking over this complete operation, that how it was executed at that time. So, Veer Ji, they will tell us all the things in detail about this operation. So, Veer Ji, sab to pehla tusi mainu eh dasso. कि ये जेड़ा भी ऑपरेशन ब्लू स्टार होया सी 1984 दे विच इदे बिहाइंड व्हाट वाज द रीजंस देखो गगन रीजंस जेड़े ने इस कलूकारे दे पीछे ओ ता आ जाके जदों असी इस दा बहु दिशा भी इहदा अध्ययन करदे आ ता दो पक्ष सामने उभर के सामने आउंदे ने पंजाब दी समस्या की सी पंजाब दीयां मंगा की ने और पंजाब ते सिखां दी आजाद और वक्री हस्ती किवें सो इस सारी समस्या के मद्देनज़र जो असी वेखते हैं तो आ जाके कारण बेशक कारण तो बहुत ने चाहे पंजाब के पानिया की वंड की गल हो सिखा दे नाल वसाकात की गल हो वितकरे की गल हो फिर धार्मिक तौर के उपर जो सिखा के उपर हो रहे हमले से उन्हों की गल होधारी गुरुडम की गल हो सिखा की कौमी गैरत उपर हमलों की गल हो सो कारण तो बहुत ने पर आ जाके जेकर असी ये सब तो कह सकते हैं कि सारे कारण का मुलांकन करने तो बाद एक नतीजे ते पहुंचीए तो मेरे ख्याल ना वो नतीजा है कि एक कौमीयत की राजनीतिक आजादी वाली संपन्न प्रभुसत्ता पर दूसरे पासे उसकी विलखण हस्ती राजनीतिक और धार्मिक कारण सो ये जिहड़े दो कारण ने एक आजादी और संपूर्ण प्रभुसत्ता दूसरा कौम की विलखण ते न्यारी हस्ती ये दो मुख्य कारण ने कह सकते हो कि इन्हां विचारधारक तौर के उपर सिख कौम को खत्म करने के उपर ये जिहड़ा सारा वर्तारा सी वो वापरिया ਤੇ ਅਸੀਂ ਇਸ ਕੰਪਲੀਟ ਜਿਹੜਾ ਵੀ ਆਪਰੇਸ਼ਨ ਸੀ ਇਹਦੇ ਬਾਰੇ ਜਦ ਅਸੀਂ ਪੜ੍ਹਦੇ ਹਾਂ ਤੇ ਅਸੀਂ ਪੜ੍ਹਦੇ ਹਾਂ ਕਿ ਬਹੁਤ ਸਾਰੀ ਆਰਮੀ ਤੇ ਮਿਲਟਰੀ ਫੋਰਸਿਸ ਨੇ ਇਸ ਨੂੰ ਅਟੈਕ ਕੀਤਾ ਤੇ ਸਿੱਖਾਂ ਦੇ ਮੋਸਟ ਰਿਸਪੈਕਟੇਬਲ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਤੇ ਅਟੈਕ ਕੀਤਾ ਗਿਆ ਤੇ ਤੁਸੀਂ ਦੱਸੋ ਕਿ ਇਹ ਅਟੈਕ ਜਿਹੜਾ ਸੀ ਇਹ ਆਰਮੀ ਦਾ ਇਹਦੇ ਵਿੱਚ ਕੀ ਮੋਟਿਵ ਸੀਗਾ ਵੇਖੋ ਆ ਜਾ ਕੇ ਜਦੋਂ ਅਸੀਂ ਸਾਰੇ ਉਸ ਵੇਲੇ ਦੇ ਸਰੋਤਾਂ ਦਾ ਅਧਿਐਨ ਕਰਦੇ ਹਾਂ ਤਾਂ ਜਿਹੜਾ ਗੌਰਮੈਂਟ ਆਫ ਇੰਡੀਆ ਦਾ ਵਾਈਟ ਪੇਪਰ ਆ ਉਹ ਕਹਿੰਦਾ ਹੈ ਕਿ ਸਥਾਪਿਤ ਲੀਡਰਸ਼ਿਪ ਵੱਲੋਂ ਜਿਹੜੀ ਉਸ ਵੇਲੇ ਅਕਾਲੀ ਦਲ ਸੀ ਜਿਨ੍ਹਾਂ ਵੱਲੋਂ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਗਿਆ ਸੀ ਔਰ ਇਸ ਧਰਮ ਯੁੱਧ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਵੀ ਇੱਕ ਅਹਿਮੀਅਤ ਬੜੀ ਵਿਲੱਖਣ ਰੂਪ ਦੇ ਵਿੱਚ ਸੀ ਸੋ ਇਹ ਸਾਰੀ ਜਿਹੜੀ ਸਰਕਾਰ ਦੇ ਵੱਲੋਂ ਆਪਣੇ ਵਾਈਟ ਪੇਪਰ ਦੇ ਵਿੱਚ ਉਸ ਚਿੱਟੇ ਚਿੱਠੇ ਦੇ ਵਿੱਚ ਜਿਹੜੀ ਗੱਲ ਕਹੀ ਗਈ ਹੈ ਉਹਦੇ ਮੁਤਾਬਕ ਉਹ ਕਹਿੰਦੇ ਨੇ ਕਿ ਇਸ ਸਿੱਖਾਂ ਦੀ ਸਥਾਪਿਤ ਲੀਡਰਸ਼ਿਪ ਦੇ ਵੱਲੋਂ ਕੇਂਦਰ ਦੇ ਨਾਲ ਨਾਮ ਮਿਲਵਰਤਨ ਲਹਿਰ ਸ਼ੁਰੂ ਕਰਨੀ ਸੀ ਪਰ ਅਕਾਲੀ ਲੀਡਰਸ਼ਿਪ ਨੇ ਫੈਸਲਾ ਕੀਤਾ ਸੀ ਕਿ ਅਸੀਂ ਜੂਨ ਦੇ ਪਹਿਲੇ ਹਫ਼ਤੋਂ ਆਪਣੀ ਜਿਹੜਾ ਅਨਾਜ ਹੈ ਜਾਂ ਜਿੰਨੀ ਵੀ ਸਾਡੀ ਜਿਣਸ ਹੈ ਉਹ ਅਸੀਂ ਮੰਡੀਆਂ ਵਿੱਚ ਨਹੀਂ ਵੇਚਾਂਗੇ ਅਤੇ ਕੇਂਦਰ ਦਾ ਬਾਈਕਾਟ ਕਰਾਂਗੇ ਸੋ ਉਹਨੂੰ ਰੋਕਣ ਵਾਸਤੇ ਕੀਤਾ ਗਿਆ ਪਰ ਜੇ ਅਸੀਂ ਉਸ ਵੇਲੇ ਦੇ ਜਿਹੜੇ ਆਰਮੀ ਦੇ ਹੋਰ ਆਫਿਸਰ ਨੇ ਜਿਵੇਂ ਰਿਟਾਇਰਡ ਜਨਰਲ ਐਸ ਕੇ ਸਿਨਹਾ ਜਦੋਂ ਅਸੀਂ ਉਹਨਾਂ ਦੀਆਂ ਕੁਛ ਲਿਖਤਾਂ ਨੂੰ ਪੜ੍ਹਦੇ ਹਾਂ ਜਾਂ ਉਹਨਾਂ ਦੀਆਂ ਇੰਟਰਵਿਊਜ਼ ਜਿਹੜੀਆਂ ਵੱਖ ਵੱਖ ਚੈਨਲਸ ਦੇ ਉੱਪਰ ਆਈਆਂ ਨੇ ਜਦੋਂ ਅਸੀਂ ਉਹਨਾਂ ਨੂੰ ਸੁਣਦੇ ਹਾਂ ਜਿਨ੍ਹਾਂ ਦਾ ਮੈਂ ਜ਼ਿਕਰ ਆਪਣੀ ਡਾਕੂਮੈਂਟਰੀ ਦੇ ਵਿੱਚ ਵੀ ਕੀਤਾ ਉਹਨਾਂ ਦੀ ਇੰਟਰਵਿਊ ਦਾ ਸੋ ਜਦੋਂ ਅਸੀਂ ਸਾਰੇ ਦਾ ਆਲ ਓਵਰ ਅਧਿਐਨ ਕਰਦੇ ਹਾਂ ਤਾਂ ਇੰਝ ਲੱਗਦਾ ਹੈ ਕਿ ਦਰਅਸਲ ਜਿਹੜੇ ਫਿਰ ਪਹਿਲੇ ਕਾਰਨਾਂ ਦੀ ਗੱਲ ਕੀਤੀ ਹੈ ਕਿ ਇਹ ਬਣਾਏ ਗਏ ਛੋਟੇ ਛੋਟੇ ਬਹਾਨੇ ਸੀ ਵੱਡਾ ਕਾਰਨ ਤਾਂ ਸਿੱਖ ਕੌਮ ਦੀ ਵਿਲੱਖਣ ਤੇ ਨਿਆਰੀ ਹਸਤੀ ਨੂੰ ਖਤਮ ਕਰਨਾ ਸੀ ਤੇ ਵੀਰ ਜੀ ਸੋ ਇਟ ਵਾਸ ਨਾਟ ਐਨ ਇਮੀਡੀਏਟ ਐਕਸ਼ਨ ਇਟ ਵਾਸ ਦੀ ਕੰਪਲੀਟ ਮੋਸਟ ਪ੍ਰੀਪਲੈਨਡ ਐਕਸ਼ਨ ਦੈਟ ਵਾਸ ਆਲਸੋ ਪਲੈਨਡ ਫॉर ਦੀ ਲਾਸਟ ਇਅਰਸ ਯਾ ਬਿਲਕੁਲ ਓਕੇ ਤੇ ਵੀਰ ਜੀ ਤੁਸੀਂ ਇਹ ਦੱਸੋ ਕਿ ਜਿਹੜੀ ਆਰਮੀ ਉੱਥੇ ਪਲੇਸ ਕੀਤੀ ਗਈ ਸੀ ਵਾਟ ਵਾਸ ਦੇਅਰ ਸਟ੍ਰੈਟਜੀ
ਵੇਖੋ ਜਿਹੜਾ ਸਾਰੇ ਜੇਕਰ ਪੰਜਾਬ ਦੀ ਸਟ੍ਰੈਟਜੀ ਦੀ ਗੱਲ ਕਰਦੇ ਹਾਂ ਤਾਂ ਇਸ ਨੂੰ ਫੌਜ ਨੇ ਦੋ ਹਿੱਸਿਆਂ 'ਚ ਵੰਡਿਆ ਸੀ। ਜਿਹੜਾ ਹਰਿਮੰਦਰ ਸਾਹਿਬ ਪਰਿਸਰ ਹੈ, ਜਿਸ ਨੂੰ ਅਸੀਂ ਉਹਨਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਗੋਲਡਨ ਟੈਂਪਲ ਕੰਪਲੈਕਸ ਲਿਖਿਆ, ਜਿਸ ਨੂੰ ਕਿ ਅਸੀਂ ਤਾਂ ਸ੍ਰੀ ਹਰਿਮੰਦਰ ਸਾਹਿਬ ਦੇ ਨਾਂ ਦੇ ਨਾਲ ਹੀ ਯਾਦ ਕਰਦੇ ਹਾਂ, ਕਿਉਂਕਿ ਗੋਲਡਨ ਟੈਂਪਲ ਗੱਲ ਇੱਕ ਹੋਰ ਹੈ, ਹਰਿਮੰਦਰ ਸਾਹਿਬ ਦੀ ਗੱਲ ਕਰਦੇ ਸੀ। ਹਰਿਮੰਦਰ ਸਾਹਿਬ ਨੂੰ ਘੇਰਾ ਪਾਉਣਾ ਔਰ ਉੱਥੇ ਅੰਦਰਲੇ ਜਿਹੜੇ ਸਿੱਖ ਸੰਘਰਸ਼ ਵਾਲੇ ਸੂਰਮੇ ਨੇ ਉਹਨਾਂ ਨੂੰ ਖਤਮ ਕਰਨਾ, ਉਸ ਓਪਰੇਸ਼ਨ ਨੂੰ ਨਾਂ ਦਿੱਤਾ ਗਿਆ ਸੀ ਓਪਰੇਸ਼ਨ ਬਲੂ ਸਟਾਰ, ਉਸ ਸਾਰੇ ਵਰਤਾਰੇ ਨੂੰ। ਦੂਸਰੇ ਪਾਸੇ ਸਾਰੇ ਪੰਜਾਬ ਨੂੰ ਸੀਲ ਕਰਨਾ, ਉਹਦੀਆਂ ਸਰਹੱਦਾਂ ਨੂੰ ਸੀਲ ਕਰਨਾ, ਮੀਡੀਏ ਨੂੰ ਬਿਲਕੁਲ ਸੈਂਸਰ ਲਗਾ ਦੇਣੀ, ਉਸ ਤੋਂ ਇਲਾਵਾ ਕਰਫਿਊ ਲਗਾ ਦੇਣਾ, ਬਿਜਲੀ ਪਾਣੀ ਸੰਚਾਰ ਅਤੇ ਪ੍ਰਸਾਰ ਦੇ ਸਾਧਨ ਬੰਦ ਕਰ ਦੇਣੇ, ਅਖਬਾਰਾਂ ਦੀ ਛਪਾਈ ਬੰਦ ਕਰਦੀ, ਉਸ ਸਾਰੇ ਓਪਰੇਸ਼ਨ ਨੂੰ ਨਾਂ ਦਿੱਤਾ ਗਿਆ ਓਪਰੇਸ਼ਨ ਵੁੱਡ ਰੋਜ਼। ਸੋ ਜੇਕਰ ਅਸੀਂ ਫੌਜੀ ਨਜ਼ਰੀਏ ਤੋਂ ਵੇਖੀਏ ਤਾਂ ਇਹ ਜਿਹੜੀ ਸਟ੍ਰੈਟਜੀ ਹੈ ਉਹਦੇ ਵਿੱਚ ਦੋ ਇਹਦੇ ਮੁੱਖ ਰੂਪ ਸਾਹਮਣੇ ਆਉਂਦੇ ਨੇ, ਇੱਕ ਤਾਂ ਹਰਿਮੰਦਰ ਸਾਹਿਬ ਨੂੰ ਪੰਜਾਬ ਨਾਲੋਂ ਕੱਟ ਦੇਣਾ ਅਤੇ ਪੰਜਾਬ ਨੂੰ ਦੁਨੀਆਂ ਦੇ ਬਾਕੀ ਸੂਬਿਆਂ ਨਾਲੋਂ ਕੱਟ ਦੇਣਾ, ਇੱਕ ਵੁੱਡ ਰੋਜ਼, ਇੱਕ ਓਪਰੇਸ਼ਨ ਬਲੂ ਸਟਾਰ। They, we have read about this blue star that there were it was executed in some of the phases. So can you elaborate that what kind of phases were executed at that time? Bilkul jadon assi is da geographical nazariye te vadan karde ha ਤਾਂ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਸ ਤਰ੍ਹਾਂ ਕਿ ਕੁਲਦੀਪ ਬਰਾੜ ਨੇ ਆਪਣੀ ਕਿਤਾਬ ਬਲੂ ਸਟੋਰੀ ਓਪਰੇਸ਼ਨ ਬਲੂ ਸਟਾਰ ਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਹੈ ਕਿ ਇਹ ਜਿਹੜਾ ਸਾਰਾ ਵਰਤਾਰਾ ਸੀ ਇਸ ਨੂੰ ਹਿੱਸਿਆਂ 'ਚ ਵੰਡਿਆ ਗਿਆ। ਸੋ ਸਭ ਤੋਂ ਪਹਿਲਾਂ ਜਦੋਂ ਅਸੀਂ ਹਿੱਸਿਆਂ ਦੀ ਗੱਲ ਕਰਾਂਗੇ ਤਾਂ ਮੇਰੇ ਖਿਆਲ ਦੇ ਨਾਲ ਦਰਸ਼ਕਾਂ ਨੂੰ ਉਨਾ ਚਿਰ ਸਮਝ ਨਹੀਂ ਆ ਸਕਦੀ ਜਿੰਨਾ ਚਿਰ ਉਹਨਾਂ ਨੂੰ ਇਹ ਨਾ ਪਤਾ ਹੋਵੇ ਕਿ ਇਹਦੀਆਂ ਜੀਓਗ੍ਰਾਫੀਕਲ ਡਿਮੈਂਸ਼ਨਸ ਜਿਹੜੀਆਂ ਨੇ ਉਹ ਕੀ ਨੇ। ਸੋ ਉਹ ਸਮਝਣੀਆਂ ਬਹੁਤ ਜ਼ਰੂਰੀ ਨੇ ਕਿ ਹਰਿਮੰਦਰ ਸਾਹਿਬ ਦਾ ਜਿਹੜਾ ਉੱਤਰੀ ਪਾਸਾ ਹੈ ਉਹ ਪਾਸਾ ਹੈ ਜਦੋਂ ਘੰਟਾ ਘਰ ਵਾਲੇ ਪਾਸਿਓਂ ਅਸੀਂ ਅੰਦਰ ਦਾਖਲ ਹੁੰਦੇ ਹਾਂ, ਉੱਤਰ ਦੇ ਬਿਲਕੁਲ ਸਾਹਮਣੇ ਦੱਖਣ ਵਾਲਾ ਪਾਸਾ ਉਹ ਪਾਸਾ ਹੈ ਜਿੱਧਰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦਗੰਜ ਸਿੱਖ ਰੈਫਰੈਂਸ ਲਾਇਬ੍ਰੇਰੀ ਔਰ ਆਟਾ ਮੰਡੀ ਵਾਲਾ ਇਲਾਕਾ ਹੈ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਇਹ ਪੱਛਮ ਵਾਲੇ ਪਾਸੇ ਹੈ। ਸੋ ਪੱਛਮ ਦੇ ਬਿਲਕੁਲ ਸਾਹਮਣੇ ਜਿਹੜਾ ਪੂਰਬ ਵਾਲਾ ਇਲਾਕਾ ਹੈ ਉਸ ਜਿਹੜਾ ਗੁਰੂ ਰਾਮਦਾਸ ਨਿਵਾਸ ਦੇ ਨਾਲ ਦੀ ਜਾ ਕੇ ਲੰਗਰ ਦੀ ਇਮਾਰਤ ਔਰ ਮੰਜੀ ਸਾਹਿਬ ਦਾ ਜਿਹੜਾ ਇਲਾਕਾ ਹੈ। ਸੋ ਇਹ ਜਿਹੜੀਆਂ ਉੱਤਰ ਦੱਖਣ ਪੂਰਬ ਔਰ ਪੱਛਮ ਜਿਹੜੀਆਂ ਇਹ ਦਿਸ਼ਾਵਾਂ ਨੇ, ਸੋ ਇਹਦੇ ਵਿੱਚ ਜਿਹੜਾ ਫੌਜ ਦੇ ਵੱਲੋਂ ਜਿਹੜੀਆਂ ਵੱਖ ਵੱਖ ਰੈਜੀਮੈਂਟ ਸੀ ਉਹਨਾਂ ਨੂੰ ਇਹਨਾਂ ਡਾਇਰੈਕਸ਼ਨਸ ਦੇ ਮੁਤਾਬਕ ਦਿਸ਼ਾ ਦੇ ਮੁਤਾਬਕ ਹੀ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕਿਹੜੀ ਰੈਜੀਮੈਂਟ ਨੇ ਕਿਹੜੇ ਪਾਸਿਓਂ ਕਿਸ ਤਰ੍ਹਾਂ ਦੇ ਨਾਲ ਆਪਣੇ ਨਿਸ਼ਚਿਤ ਸਮੇਂ ਦੇ ਵਿੱਚ ਆਪਣੇ ਨਿਸ਼ਚਿਤ ਇਲਾਕੇ ਤੱਕ ਪਹੁੰਚਣਾ ਹੈ। ਹਾਂਜੀ, ਤੇ ਜਿਹੜਾ ਫਰਸਟ ਫੇਸ ਸੀਗਾ ਉਸ ਦੇ ਵਿੱਚ ਅਸੀਂ ਪੜਿਆ ਕਿ 12 ਬਿਹਾਰ ਰੈਜੀਮੈਂਟ ਜਿਹੜੀ ਸੀ ਉਹ ਇੰਟਰੋਡਿਊਸ ਕੀਤੀ ਗਈ। ਜੀ ਜੀ, ਤੇ ਉਹਦਾ ਕੀ ਕੀ ਮਕਸਦ ਸੀਗਾ? ਵੇਖੋ ਜਦੋਂ ਅਸੀਂ ਮੈਂ ਫਿਰ ਵਾਰ ਵਾਰ ਕਹਿ ਰਿਹਾ ਕਿ ਇਹ ਸਭ ਕੁਛ ਜਦੋਂ ਫੌਜ ਦੀ ਇੱਕ ਬਹੁਤ ਵੱਡੇ ਰੂਪ 'ਚ ਆਮਦ ਹੁੰਦੀ ਹੈ ਤਾਂ ਇਹ ਆਮ ਜਿਹੜੇ ਉੱਥੋਂ ਦੇ ਕਹਿ ਸਕਦੇ ਹਾਂ ਜਾਂ ਸ਼ਰਧਾਲੂ ਜਾਂ ਅੰਮ੍ਰਿਤਸਰ ਦੇ ਲੋਕ ਉਹਨਾਂ ਵਾਸਤੇ ਸਮਝਣਾ ਬਹੁਤ ਔਖਾ ਹੈ ਕਿ ਕਿਹੜਾ ਵਰਤਾਰਾ ਕਿਵੇਂ ਵਾਪਰਿਆ। ਪਰ ਜਦੋਂ ਅਸੀਂ ਫੌਜੀ ਜਰਨੈਲਾਂ ਦੀਆਂ ਕਿਤਾਬਾਂ ਪੜ੍ਹਦੇ ਹਾਂ ਜਿਨ੍ਹਾਂ ਨੇ ਇਸ ਸਾਰੇ ਵਰਤਾਰੇ ਦੇ ਵਾਸਤੇ ਜਿਹੜੀਆਂ ਨੀਤੀਆਂ ਸੀ ਨਿਰਧਾਰਿਤ ਕੀਤੀਆਂ ਔਰ ਇਸ ਨੂੰ ਕਿਵੇਂ ਉਹਨਾਂ ਨੇ ਕਹਿ ਸਕਦੇ ਹੋ ਕਿ ਵਰਤਾਰੇ ਨੂੰ ਕਿਵੇਂ ਅਮਲ ਦੇ ਵਿੱਚ ਲਿਆਂਦਾ, ਉਹਦੇ ਵਾਸਤੇ ਜਿਹੜਾ 12 ਬਿਹਾਰ ਸੀ ਇਹਦਾ ਕੰਮ ਸੀ ਕਿ ਹਰਿਮੰਦਰ ਸਾਹਿਬ ਦੇ ਅੰਦਰ ਆਉਣ ਵਾਲੇ ਲੋਕਾਂ ਨੂੰ ਰੋਕਣਾ ਤੇ ਬਾਹਰ ਨਿਕਲਣ ਵਾਲੇ ਲੋਕਾਂ ਨੂੰ ਬਾਹਰ ਨਾ ਜਾਣ ਦੇਣਾ। ਸੋ ਇਹ ਜਿਹੜੀ 12 ਬਿਹਾਰ ਸੀ ਇਸ ਨੇ ਘੰਟਾ ਘਰ, ਉਸ ਤੋਂ ਬਾਅਦ ਹੋਟਲ ਟੈਂਪਲ ਵਿਊ, ਉਸ ਤੋਂ ਬਾਅਦ ਅਕਾਲ ਰੈਸਟ ਹਾਊਸ ਦਾ ਬਾਹਰਲਾ ਪਾਸਾ, ਉਸ ਤੋਂ ਬਾਬਾ ਅਟਲ ਦੇ ਬਾਹਰ ਦੀ ਜਿਹੜੀ ਲਾਈਨ ਸੀ, ਉਸ ਤੋਂ ਬਾਅਦ ਆਟਾ ਮੰਡੀ, ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਅਕਾਲ ਤਖਤ ਸਾਹਿਬ ਦੇ ਪਿਛਵਾੜੇ ਦੀਆਂ ਇਮਾਰਤਾਂ। ਜਦੋਂ ਤੁਸੀਂ 12 ਬਿਹਾਰ ਨੂੰ ਵੇਖੋਗੇ ਜਿਹਨਾਂ ਨੂੰ ਅਸੀਂ ਗ੍ਰੀਨ ਕਲਰ ਦੇ ਵਿੱਚ ਸਾਰੇ ਫੌਜੀਆਂ ਨੂੰ ਵਿਖਾਇਆ ਹੋਇਆ ਤੇ ਇਹ ਜਿਹੜੀ ਗ੍ਰੀਨ ਕਲਰ ਦੇ ਫੌਜੀਆਂ ਦੀ ਲਾਈਨ ਹੈ ਅਸੀਂ ਇਹ ਕੇਵਲ ਤੇ ਕੇਵਲ 12 ਬਿਹਾਰ ਦੇ ਵਾਸਤੇ ਹੀ ਨਿਰਧਾਰਿਤ ਕੀਤੀ ਹੈ। ਸੋ ਇਸ ਲਾਈਨ ਨੂੰ ਜਦੋਂ ਤੁਸੀਂ ਧਿਆਨ ਨਾਲ ਵੇਖਦੇ ਹੋ ਜਿੱਥੇ ਜਿੱਥੇ ਖੜੇ ਹੋਏ ਨੇ ਗ੍ਰੀਨ ਕਲਰ ਦੇ ਵਿੱਚ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ 12 ਬਿਹਾਰ ਦਾ ਕੰਮ ਇਸ ਨੂੰ ਸਾਰੇ ਕੋਰਡਨ ਨੂੰ ਜਿਹੜਾ ਸੀਗਾ ਉਹ ਕਵਰ ਕਰਨਾ ਸੀਗਾ, ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਇੱਕ ਨਾਕਾਬੰਦੀ ਦਾ ਕਾਰਜ ਕਿ ਬਾਹਰੋਂ ਕੋਈ ਅੰਦਰ ਨਾ ਆ ਸਕੇ ਤੇ ਅੰਦਰੋਂ ਕੋਈ ਬਾਹਰ ਨਾ ਜਾ ਸਕੇ। ਸੋ ਇਹ ਜਿਹੜਾ ਫਸਟ ਫੇਸ ਸੀਗਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ 1 ਜੂਨ ਨੂੰ ਹੀ ਸ਼ੁਰੂ ਹੋ ਗਿਆ ਸੀ ਜਦੋਂ ਕਿ 12 ਬਿਹਾਰ ਨੇ ਆ ਕੇ ਇਸ ਸਾਰੇ ਇਲਾਕੇ ਦੀ ਘੇਰਾਬੰਦੀ ਕਰ ਲਈ ਸੀ। ਹਾਂਜੀ, ਤੇ ਇਸ ਤੋਂ ਬਾਅਦ ਜਿਹੜਾ ਸੈਕੰਡ ਫੇਸ ਸੀਗਾ ਜੀ ਉਹਦੇ ਵਿੱਚ 26 ਮਦਰਾਸ ਰੈਜੀਮੈਂਟ ਇਟ ਵਾਸ ਇੰਟਰੋਡਿਊਸਡ। ਸੋ ਵਾਟ ਵਾਸ ਦੀ ਮੇਨ ਰੀਜ਼ਨ ਫॉर दैट? ਵੇਖੋ ਉਸ ਸਾਰੇ ਘੇਰੇ ਨੂੰ ਪੱਕਿਆ ਕਰਨ ਤੋਂ ਬਾਅਦ ਜਿਹੜਾ ਫੌਜ ਦਾ ਦੂਸਰਾ ਹਿੱਸਾ ਸੀਗਾ ਜਾਂ ਦੂਸਰਾ ਜਿਹੜਾ ਉਹਨਾਂ ਨੇ ਆਪਣੀ ਹਰਕਤ ਨੂੰ ਅਮਲ ਦੇ ਵਿੱਚ ਲਿਆਂਦਾ ਉਹ ਸੀ ਕਿ 26 ਮਦਰਾਸ ਨੇ ਇਸ ਵਾਲੇ ਪਾਸੇ ਜਿਹੜੇ ਪਾਸੇ ਇੱਕ ਪਾਸੇ ਅਕਾਲ ਰੈਸਟ ਹਾਊਸ ਹੈ, ਦੂਜੇ ਪਾਸੇ ਲੰਗਰ ਦੀ ਇਮਾਰਤ ਹੈ, ਜਿੱਧਰੋਂ ਅਸੀਂ ਲੰਗਰ ਛਕਣ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰਾਂ ਵਾਲੇ ਪਾਸੇ ਜਾਂ ਨਾਨਕ ਨਿਵਾਸ ਵਾਲਾ ਜਿਹੜਾ ਪਾਸਾ ਹੈ ਜਿਹੜਾ ਕਿ ਬਿਲਕੁਲ
पूर्व वाले पासे है। सो छब्बी मद्रास का काम सी कि उन्हें पूर्व वाले पास्यों गुरु नानक निवास वाली जी सड़क है वो अंदर दाखिल होके मंजी साहब और लंगर के विचकारों की बिल्कुल परिक्रमा तक पहुंचना है। सो छब्बी मद्रास में यह कार्य दिता गया कि उन्होंने इस इलाके इमारतों पर कब्जा करना है जिन्हों के लंगर की इमारत उस तो कल अकाल रेस्ट हाउस गुरु रामदास सरां तेजा सिंह समुंदरी हाल गुरु नानक निवास अकाली दल के दफ्तर बाबा अटल मंजी साहब यह सारा जो इलाका से अकाल तख्त साहब के बिल्कुल सामने का इलाका यह छब्बी मद्रास में दिता गया मद्रास की जी छब्बी रेजिमेंट है कि उन्होंने इस रस्ते परिक्रमा के दाखिल होकर अकाल तख्त साहब से दूसरिया इमारतों वाल बढ़ना है परिक्रमा के जाके। बट वी फाउंड दैट एट सम टाइम 26 मद्रास इट वाज फेल टू एंटर फ्रॉम दैट प्लेस। बिल्कुल जिहड़े उस वेले दे सानू स्रोतां दे विच हालात मिलदे ने कि जिहड़ा वक्त निर्धारित कीता गया सी कि छब्बी मद्रास ने इन्ने समय दे विच इस इलाके तक पहुंचना है ये पहली गल तां जिहड़ी टैंकी तों और बुंगियां तों हो रही फायरिंग सी उन्हें ही छब्बी मद्रास ने इत्थे बहुत देर रोक रखिया। जे कुछ समा बाद ये अगे आए भी तो अकाल रेस्ट हाउस के लंगर की बिल्डिंग के विचकार जो लोहे का गेट सीगा वो अंदरले जो संघर्षशील सिख सी उन्होंने वालों बंद कर दिता गया। सो इस गेट के उपर भी इन्होंने हैवी कैजुअलिटी का सामना करना पिया। गेट नू तोड़न तो बाद जो ये अंदर आए तो लंगर की इमारत तो बाबा अटल की इमारत तो मंजी साहब के सामने की जी इमारत सी और इतों तक कि जो हरिमंदर साहब के अंदर दाखिल होने वाला लंगर वाले पास का गेट है उस पास तो जी फोर्टिफिकेशन की गई सी उहदे नाल इन्नी ज़्यादा फायरिंग हुई कि जिहड़ा समा इन्हां ने मिथ्या सी कि इन्ने समय दे विच असी अंदर पहुँच जावांगे ये अपने समय दे विच ना तो इस इलाके नूं फतेह कर सके और ना ही अंदर जा सके। जिहदे विच सब तो वड्डी गल सी कि ब्राड़ खुद मनदा है कि जनरल शबेक सिंह की मोर्चाबंदी इन्नी कमाल दी सी कि इस इलाके तो कहिंदा कि 80 फुट दी उच्चियां बिल्डिंग्स तो फायर इन्ना आ रहा सी कि छब्बी मद्रास अपने निर्धारित वक्त तो अपने मिथे निशाने तक पहुँचने दे विच बहुत ज़्यादा पछड़ चुकी। हाँ जी ते ए जड़ी भी फोर्टिफिकेशन सी इट वाज जस्ट विद द ओनली द जनरल शुभेक सिंह जी। बिल्कुल सो इट वाज वेरी इंपॉर्टेंट थिंग। सो आफ्टर दैट असी ए भी पढ़िया कि इहदे विच एसएफएस ओदा यूज कीता गया स्पेशल फ्रंटियर स्क्वाड दा ते कमांडोज दा भी यूज कीता गया। बिल्कुल वेखो सी वेखो जड़े स्पेशल फ्रंटियर स्क्वाड और जड़े 10 गार्ड्स घंटाघर वाला इलाका है उत्तर वाले पासों पैरा कमांडोस जो 10 गार्ड्स के स्पेशल फ्रंटियर स्क्वाड इन्हों घंटाघर वाले पासों कह सकते कि उत्तर वाले पासों अंदर दाखिल होकर काम सौंपा गया कि उन्होंने पिछे आके छब्बी मद्रास को फॉलो करना है और अकाल तख्त साहब बारे बदलना है। पर यह भी अपने वक्त के मुताबिक जिस वक्त के विच इन्होंने इस इलाके सारा जित कर प्राप्त करनी सी कि उहदे विच बहुत ज़्यादा पछड़ गए क्योंकि इसरार खां लिखता है कि जदों ये अंदर दाखिल होए तो उस वेले ग्राउंड्स के विचों और स्टेज के विचों इन्नी ज़्यादा साढ़े उपर तुसीं कह सकते हो कि स्ट्रोंग फायरिंग हुई कि बड़ियां हैवी कैजुअलिटी जिहड़ियां सीगियां उन्होंने इतने उन्होंने सामना करना पाया और यह भी अपने मिथे समय के मिथे निशाने तक पहुँचने असफल हो गए। सो एक बहुत वड्डी गल सी कि इन्नी सिखियत फौज जी कह सकते हो कि भारत के एक उस वेले की जंगजू जी फौज है वह गिनी जाती सी स्पैशल फ्रंटियर स्क्वाड के 10 गार्ड्स वो भी अपने मिथे निशाने के अपने निर्धारित वक्त के मुताबिक उस तक पहुंचने के बिल्कुल नाकाम रहे और उन्होंने बड़िया इतने ज्यादा नुकसान का सामना जोड़ा सी वो करना पाया बिल्कुल उत्तर वाले पास। हाँ जी तो इस तो बाद असी ये भी पढ़िया कि इतने 10 गार्ड्स का भी यूज होया। बिल्कुल देखो 10 गार्ड्स के जो पैरा कमांडोस ने स्पैशल फ्रंटियर स्क्वाड जो जिन्होंने तुम रैड और ब्लैक देख सकते हो इन्ह सारे यही इलाका दिता गया सी इन्हों का साझा ऑपरेशन सीगा पर इन्हों इतने बहुत ही नुकसान का सामना जोड़ा सी वह करना पाया क्योंकि जिस पास्यों दाखिल हुए उस पास्यों एक तो टैंपल व्यू तो इन्हों के उपर फायरिंग हो रही थी दूजे बन्ने घंटाघर तो फायरिंग हो रही थी जे टैंपल व्यू की इमारत को नुकसान पहुँचाने तो बाद उड़ाने तो बाद और घंटाघर की इमारत को हॉबिट्सर गन के नाल उसकी उपरली बिल्डिंग को उड़ाने तो बाद जेकर ये अंदर दाखिल हुए तो उस वेले इन्हों पौड़ियों के इन्नी ज़्यादा सख्त फायरिंग का जोड़ा सो सामना करना पाया कि इन्हों के जोड़ा सगा खुद बराड़ कहता कि साड़िया बहुत ज़्यादा कैजुअलिटीज़ हुई। सो ये इन्हों का साझा ऑपरेशन से कि इन्हों उत्तर वाला पासा दिता गया इन्हों इस इलाके तो अंदर तक। हाँ जी
ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਫੇਜ਼ ਹੈ ਜਿੱਥੇ ਆਪਾਂ ਸਾਊਥ ਦੀ ਡਾਇਰੈਕਸ਼ਨ ਦੇਖਦੇ ਹਾਂ ਉਸ ਪਾਸੇ ਜਿਹੜੇ ਨੇ 12 ਕਮਾਊਂਟਸ ਤੇ 9 ਗੜਵਾਲਸ ਉਸ ਰੈਜੀਮੈਂਟ ਨੂੰ ਉਸ ਦਾ ਪੂਰਾ ਪਾਸਾ ਦਿੱਤਾ ਗਿਆ ਤੇ ਉਹਨਾਂ ਦਾ ਕੀ ਪਲਾਨ ਸੀਗਾ ਵੇਖੋ ਇਹ ਜਦੋਂ ਅਸੀਂ ਸਾਰਾ ਇਹਦਾ ਜੀਓਗ੍ਰਾਫੀਕਲ ਡਾਇਮੈਂਸ਼ਨ ਜਦੋਂ ਵੇਖਦੇ ਹਾਂ ਭੂਗੋਲਿਕ ਜਿਹੜਾ ਨਕਸ਼ਾ ਅਸੀਂ ਖਾਕਾ ਵੇਖ ਰਹੇ ਹਾਂ ਉਹਦੇ ਵਿੱਚ ਇੱਕ ਪਾਸੇ ਤਾਂ ਇਸ ਨੂੰ ਬਿਹਾਰ ਨੇ ਸਾਰਾ ਘੇਰਿਆ ਹੋਇਆ ਹੈ ਦੂਜੇ ਪਾਸੇ ਜਿਹੜਾ ਸਾਹਮਣੇ ਦਾ ਪੂਰਬ ਵਾਲਾ ਇਲਾਕਾ ਉਹ ਚੋਂ 26 ਮਦਰਾਸ ਅੰਦਰ ਆਉਣਾ ਚਾਹੁੰਦੀ ਹੈ ਉੱਤਰ ਵਾਲੇ ਪਾਸੇ ਤੋਂ ਜਿਹੜੇ ਨੇ ਸਪੈਸ਼ਲ ਫਰੰਟੀਅਰ ਸਕੁਆਡ ਤੇ ਜਿਹੜੇ ਪੈਰਾ ਕਮਾਂਡੋਸ ਨੇ ਅੰਦਰ ਆਉਣਾ ਚਾਹੁੰਦੇ ਨੇ ਜਿਹੜਾ ਸਾਹਮਣਾ ਦੱਖਣ ਵਾਲਾ ਇਲਾਕਾ ਹੈ ਦੱਖਣ ਤੋਂ ਲੈ ਕੇ ਪੱਛਮ ਤੱਕ ਦਾ ਜਿਹੜਾ ਇਹ ਇਲਾਕਾ ਬਣਦਾ ਹੈ ਇਹ ਸਾਰਾ ਇਹਨਾਂ ਦੋ ਰੈਜੀਮੈਂਟਸ ਨੂੰ ਦਿੱਤਾ ਸੀ 9 ਗੜਵਾਲ ਔਰ 15 ਔਰ 12 ਕਮਾਊ ਰੈਜੀਮੈਂਟ ਸੋ ਇਹਨਾਂ ਦਾ ਜਿਹੜਾ ਸੀਗਾ ਇੰਚਾਰਜ ਉਹ ਮੇਜਰ ਦੀਵਾਨ ਸੀਗਾ ਔਰ ਮੇਜਰ ਦੀਵਾਨ ਖੁਦ ਮੰਨਦਾ ਹੈ ਕਿ ਇਹ ਵੀ ਆਪਣੇ ਮਿੱਥੇ ਹੋਏ ਸਮੇਂ ਦੇ ਵਿੱਚ ਜਿਹੜਾ ਇਹਨਾਂ ਨੇ ਸੋਚਿਆ ਸੀਗਾ ਕਿ ਰਾਤ ਦੇ ਇੰਨੇ ਸਮੇਂ ਦੇ ਵਿੱਚ ਅਸੀਂ ਇੰਨੇ ਇਲਾਕੇ ਨੂੰ ਕਵਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਜਾਵਾਂਗੇ ਇਹ ਉਹਦੇ ਤੱਕ ਪਹੁੰਚਣ ਦੇ ਵਿੱਚ ਬਹੁਤ ਜ਼ਿਆਦਾ ਪਛੜ ਗਏ ਉਹਦਾ ਕਾਰਨ ਸੀ ਕਿ ਰੈੱਡ ਬਿਲਡਿੰਗ ਲਾਇਬ੍ਰੇਰੀ ਔਰ ਬਾਬਾ ਦੀਪ ਸਿੰਘ ਦੇ ਸ਼ਹੀਦਗੰਜ ਵਾਲੇ ਪਾਸੇ ਤੋਂ ਜਿਹੜੀ ਜਨਰਲ ਸ਼ਬੇਕ ਸਿੰਘ ਹੁਣਾਂ ਨੇ ਮੋਰਚਾਬੰਦੀ ਕੀਤੀ ਹੋਈ ਸੀ ਉਹਦੇ ਉੱਪਰ ਉਹ ਇੰਨਾ ਜ਼ਿਆਦਾ ਸਟਰੋਂਗ ਫਾਇਰ ਇਹਨਾਂ 'ਤੇ ਆ ਰਿਹਾ ਸੀਗਾ ਕਿ ਇੱਕ ਥਾਂ 'ਤੇ ਜਾ ਕੇ ਤਾਂ ਕੁਲਦੀਪ ਬਰਾੜ ਲਿਖਦਾ ਕਿ ਜਦੋਂ 26 ਮਦਰਾਸ ਔਰ ਇਹ ਜਿਹੜੇ ਸੀਗੇ 9 ਗੜਵਾਲ ਤੇ 12 ਕਮਾਊਂ ਦੇ ਜਿਹੜੇ ਫੌਜੀ ਸੀ ਜਦੋਂ ਪ੍ਰਕਰਮਾ ਦੇ ਵਿੱਚ ਦਾਖਲ ਹੋ ਰਹੇ ਸੀ ਇਹਨਾਂ ਦੀ ਆਪਸ 'ਚ ਫਾਇਰਿੰਗ ਹੋ ਗਈ ਕਿ ਇੰਨੀ ਹਫਾ ਦਫੜੀ ਦੇ ਵਿੱਚ ਸੀਗੇ ਸੋ ਉਹ ਖੁਦ ਆਪਣੀ ਕਿਤਾਬ 'ਚ ਮੰਨਦਾ ਹੈ ਕਿ ਇਸ ਇਲਾਕੇ ਤੋਂ ਜਿਹੜੇ ਪੂਰਬ ਵਾਲੇ ਪਾਸਿਓਂ ਪੱਛਮ ਨੂੰ ਵੱਧ ਰਹੇ ਸੀ ਦੂਜੇ ਪਾਸੇ ਦੱਖਣ ਵਾਲੇ ਪਾਸਿਓਂ ਪੱਛਮ ਨੂੰ ਵੱਧ ਰਹੇ ਸੀ ਇੱਥੇ ਇਹਨਾਂ ਨੂੰ ਇੰਨੀ ਜ਼ਿਆਦਾ ਇਸ ਇਲਾਕੇ 'ਚ ਸਟਰੋਂਗ ਫਾਇਰਿੰਗ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਕਿ ਇਹ ਬਿਲਕੁਲ ਇੱਕ ਇੰਚ ਵੀ ਅੱਗੇ ਵਧਣਾ ਇਹਨਾਂ ਵਾਸਤੇ ਔਖਾ ਹੋਇਆ ਸੀ ਹਾਂਜੀ ਤੇ ਵੀਰ ਜੀ ਆਫਟਰ ਦੈਟ ਵੀ ਹੈਡ ਆਲਸੋ ਫਾਈਂਡ ਦੈਟ ਵਨ ਹਾਊਵਿਟਜ਼ਰ ਗਨ ਇਟ ਵਾਸ ਆਲਸੋ ਯੂਜ਼ਡ ਜੀ ਸੋ ਹਾਂ ਹਾਊਵਿਟਜ਼ਰ ਗਨ ਹਾਲੈਂਡ ਦੀ ਬਣੀ ਇੱਕ ਗਨ ਹੈ 3.6 ਜਿਹੜੀ ਕਿ ਆ ਜਾ ਕੇ ਬਹੁਤ ਵੱਡੀਆਂ ਇਮਾਰਤਾਂ ਨੂੰ ਤੋੜਨ ਦੇ ਵਾਸਤੇ ਜਾਂ ਜਿਹੜੇ ਆਰਮਰਸ ਹੁੰਦੇ ਨੇ ਉਹਨਾਂ ਦੇ ਵਾਸਤੇ ਜਿਹੜੀ ਉਹ ਵਰਤੀ ਜਾਂਦੀ ਆਰਮਰਡ ਕਾਰਸ ਜਿਹੜੀਆਂ ਹੁੰਦੀਆਂ ਉਹਨਾਂ ਦੇ ਵਾਸਤੇ ਉਹਦੀ ਵਰਤੋਂ ਤਕਰੀਬਨ ਕੀਤੀ ਜਾਂਦੀ ਹੈ ਸੋ ਬਰਾੜ ਕਹਿੰਦਾ ਹੈ ਕਿ ਜਿਹੜੇ ਦੋ ਬੁੰਗੇ ਪਾਣੀ ਵਾਲੀ ਟੈਂਕੀ ਔਰ ਟੈਂਪਲ ਵਿਊ ਹੋਟਲ ਤੇ ਘੰਟਾ ਘਰ ਦੀਆਂ ਇਮਾਰਤਾਂ ਇਸ ਤੋਂ ਇਲਾਵਾ ਕੁਛ ਅਕਾਲ ਤਖਤ ਸਾਹਿਬ ਦੇ ਪਿਛਵਾੜੇ ਦੀਆਂ ਉੱਚੀਆਂ ਇਮਾਰਤਾਂ ਕਹਿੰਦਾ ਕਿ ਇਹਨਾਂ ਦੇ ਉੱਪਰ ਫੋਰਟੀਫਿਕੇਸ਼ਨ ਇੰਨੀ ਸਟਰੋਂਗ ਸੀ ਕਿ ਪਿਆਦਾ ਫੌਜ ਉਹਨਾਂ ਚਿਰ ਅੰਦਰ ਅੰਦਰ ਨਹੀਂ ਸੀ ਜਾ ਸਕਦੀ ਜਿੰਨਾ ਚਿਰ ਤੱਕ ਇਹਨਾਂ ਉੱਚੀਆਂ ਇਮਾਰਤਾਂ ਦੀ ਜਿਹੜਾ ਫੋਰਟੀਫਿਕੇਸ਼ਨ ਵਾਲਾ ਪਾਰਟ ਆ ਉਸ ਨੂੰ ਨਹੀਂ ਉਡਾਇਆ ਜਾਂਦਾ ਸੋ ਸਭ ਤੋਂ ਪਹਿਲਾਂ ਤੇ ਹਾਊਵਿਟਜ਼ਰ ਗਨ ਜਿਹੜੀਆਂ ਸੀ ਇੱਕ ਸੁਲਤਾਨਵਿੰਡ ਗੇਟ ਦੇ ਕੋਲ ਔਰ ਦੂਸਰੀ ਜਲ੍ਹਿਆਂਵਾਲੇ ਬਾਗ ਦੇ ਕੋਲ ਫਿੱਟ ਕਰਕੇ ਬੁੰਗਿਆਂ ਦੀਆਂ ਉੱਪਰਲੀਆਂ ਇਮਾਰਤਾਂ ਨੂੰ ਉਡਾਇਆ ਗਿਆ ਜਿਹੜੇ ਉੱਪਰ ਉੱਥੇ ਮੋਰਚਾਬੰਦੀ ਕਰ ਬੈਠੇ ਸਿੱਖ ਸੀਗੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਟੈਂਕੀ ਵੀ ਉਡਾਈ ਗਈ ਉੱਥੋਂ ਦੀ ਜਿਹੜੇ ਸਿੱਖ ਸੀ ਉਹ ਸ਼ਹੀਦ ਹੋਏ ਫਿਰ ਇਹ ਸਾਹਮਣੇ ਵਾਲੇ ਟੈਂਪਲ ਵਿਊ ਹੋਟਲ ਦੇ ਉੱਪਰ ਇਸੇ ਨਾਲ ਫਾਇਰਿੰਗ ਕੀਤੀ ਗਈ ਉਸ ਤੋਂ ਬਾਅਦ ਇਹਦੇ ਨਾਲ ਕੁਛ ਫਾਇਰਿੰਗ ਜਿਹੜੀ ਖੁਦ ਬਰਾੜ ਮੰਨਦਾ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਪਰ ਕੀਤੀ ਗਈ ਇਹਦਾ ਜ਼ਿਕਰ ਮਾਰਕਟਲੀ ਤੇ ਸਤੀਸ਼ ਜੈਕਬ ਨੇ ਆਪਣੀ ਕਿਤਾਬ ਦਾ ਲਾਸਟ ਬੈਟਲ ਆਫ ਇੰਦਰਾ ਗਾਂਧੀ ਦੇ ਵਿੱਚ ਵੀ ਕੀਤਾ ਹੈ ਕਿ ਹਾਊਵਿਟਜ਼ਰ ਦੇ ਗੋਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਇਸ ਜਗ੍ਹਾ ਤੋਂ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਇਹ ਨੁੱਕਰ ਵਾਲੀ ਜਗ੍ਹਾ ਹੈ ਇਸ ਪੂਰਬ ਔਰ ਉੱਤਰ ਪੂਰਬ ਦੀ ਜਿਹੜੀ ਇਹ ਬਾਈ ਹੈ ਇੱਥੋਂ ਹਾਊਵਿਟਜ਼ਰ ਗਨ ਦੇ ਨਾਲ ਅਕਾਲ ਤਖਤ ਸਾਹਿਬ ਤੇ ਫਾਇਰਿੰਗ ਕੀਤੀ ਗਈ ਔਰ ਉਹ ਕਹਿੰਦਾ ਕਿ ਅਸੀਂ ਸੋਚਦੇ ਸੀਗੇ ਕਿ ਸ਼ਾਇਦ ਹਾਊਵਿਟਜ਼ਰ ਗਨ ਦੇ ਨਾਲ ਜਦੋਂ ਇੱਕ ਕੰਪਨ ਪੈਦਾ ਹੋਵੇਗੀ ਜਦੋਂ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਜਿਹੜੀ ਉਹ 'ਚ ਇੱਕ ਸ਼ੇਕਿੰਗ ਵੇਵ ਜਾਂ ਸ਼ੇਕ ਵੇਵ ਪੈਦਾ ਹੋਵੇਗੀ ਤੇ ਉਹਦੇ ਨਾਲ ਜਿਹੜੇ ਅੰਦਰ ਖਾੜਕੂ ਨੇ ਆਤਮ ਸਮਰਪਣ ਕਰ ਦੇਣਗੇ ਘਬਰਾ ਜਾਣਗੇ ਪਰ ਕਹਿੰਦਾ ਕਿ ਹਾਊਵਿਟਜ਼ਰ ਗਨ ਦਾ ਪ੍ਰਯੋਗ ਵੀ ਉੱਥੇ ਕਾਮਯਾਬ ਨਹੀਂ ਹੋ ਸਕਿਆ ਸੋ ਹਾਊਵਿਟਜ਼ਰ ਗਨ ਨੂੰ ਉੱਚੀਆਂ ਇਮਾਰਤਾਂ ਨੂੰ ਉੱਥੇ ਤੋੜਨ ਦੇ ਵਾਸਤੇ ਜਿਹੜੀ ਮੋਰਚਾਬੰਦੀ ਸੀ ਫੋਰਟੀਫਿਕੇਸ਼ਨ ਸੀ ਉਹਨੂੰ ਜਿਹੜਾ ਸੀਗਾ ਡਿਸਟਰੋਏ ਕਰਨ ਦੇ ਵਾਸਤੇ ਵਰਤਿਆ ਗਿਆ ਠੀਕ ਹੈ ਵੀਰ ਜੀ ਤੇ ਵੀਰ ਜੀ ਇਸ ਤੋਂ ਬਾਅਦ ਇੱਕ ਆਮ ਪਰਸਨਲ ਕੈਰੀਅਰ ਦਾ ਵੀ ਯੂਜ਼ ਕੀਤਾ ਗਿਆ ਪ੍ਰੈਮਾਈਸਸ ਦੇ ਵਿੱਚ ਉਹਦਾ ਕੀ ਪਲਾਨ ਸੀ ਜਦੋਂ ਇਹ ਪਿਆਦਾ ਫੌਜ ਜਿਹੜੀ ਹੈ ਜਿਹੜੀ ਪੈਦਲ ਫੌਜ ਸੀ ਚਾਹੇ ਉਹ ਕਮਾਊ ਰੈਜੀਮੈਂਟ ਸੀ ਚਾਹੇ ਗੜਵਾਲ ਸੀ ਚਾਹੇ ਬਿਹਾਰ ਸੀ ਚਾਹੇ 26 ਮਦਰਾਸ ਸੀ ਜਾਂ ਫਿਰ ਪੈਰਾ ਕਮਾਂਡੋ ਸੀ ਜਾਂ ਫਿਰ ਸਪੈਸ਼ਲ ਫਰੰਟੀਅਰ ਸਕੁਆਡ ਸੀ ਇਹ ਜਦੋਂ ਸਾਰੇ ਹੀ ਆਪਣੇ ਮਿੱਥੇ ਹੋਏ ਸਮੇਂ ਦੇ ਵਿੱਚ ਜਿੰਨੀ ਇਹਨਾਂ ਨੇ ਵਕਤ ਦੀ ਸੀਮਾ ਨਿਰਧਾਰਿਤ ਕੀਤੀ ਸੀ ਕਿ ਅਸੀਂ ਇੰਨੇ ਸਮੇਂ ਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਜਾਵਾਂਗੇ ਜਦੋਂ ਇਹ ਸਾਰੇ ਹੀ ਮਿੱਥੇ ਹੋਏ ਸਮੇਂ ਦੇ ਵਿੱਚ ਆਪਣੀ ਆਪਣੀ ਜਗ੍ਹਾ ਦੇ ਉੱਪਰ ਜਾਂ ਨਿਸ਼ਾਨੇ ਦੇ ਉੱਪਰ ਪਹੁੰਚਣ ਦੇ ਵਿੱਚ ਨਾਕਾਮ ਰਹੇ ਤਾਂ ਉਸ ਵੇਲੇ ਫਿਰ ਜਿਹੜੇ ਆਰਮੀ ਦੇ ਆਫੀਸਰ ਸੀ ਉਹਨਾਂ ਨੇ ਮੈਕੇਨਾਈਜ਼ਡ ਇਨਫੈਂਟਰੀ ਦੇ ਕੁਛ ਕਮਾਂਡੋ ਜਿਹੜੇ ਸੀਗੇ ਉਹ APC ਆਰਮਰ ਪਰਸਨਲ ਕੈਰੀਅਰ ਗੱਡੀ ਦੇ ਵਿੱਚ ਬਿਠਾ ਕੇ ਅਕਾਲ ਤਖਤ ਸਾਹਿਬ ਵੱਲ ਭੇਜਣ ਦੀ ਕੋਸ਼ਿਸ਼ ਕੀਤੀ ਕਿ ਪਿਆਦਾ ਫੌਜ ਤਾਂ ਜਾ ਨਹੀਂ ਰਹੀ ਇਸ ਲੋਹੇ ਦੀ ਗੱਡੀ ਦੇ ਵਿੱਚ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਲਿਜਾਇਆ ਜਾਵੇ ਪਰ ਜਦੋਂ ਮੰਜੀ ਸਾਹਿਬ ਵਾਲੇ ਪਾਸਿਓਂ ਟੈਂਕ ਦੀਆਂ ਚੇਨਾਂ ਦੇ ਨਾਲ ਪੌੜੀਆਂ ਨੂੰ ਤੋੜ ਕੇ ਇਸ ਗੱਡੀ ਨੂੰ ਪ੍ਰਕਰਮਾ ਦੇ ਵਿੱਚ ਉਤਾਰਿਆ ਗਿਆ ਤੇ ਜਦੋਂ ਇਹ ਗੱਡੀ ਬਿਲਕੁਲ ਬਾਬਾ ਦੀਪ ਸਿੰਘ ਦੇ ਸ਼ਹੀਦਗੰਜ ਦੇ ਸਾਹਮਣੇ ਪਹੁੰਚੀ ਤਾਂ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਇਹਦੇ ਉੱਪਰ ਰਾਕਟ ਪ੍ਰਪੈਲਡ ਗ੍ਰਨੇਡ RPG ਹਾਂਜੀ ਫੌਜ ਦੇ ਮੁਤਾਬਕ ਚੀਨ ਦਾ ਬਣਿਆ RPG
ਉਸਨੇ ਇਸ ਨੂੰ ਨਿਸ਼ਾਨਾ ਬਣਾਇਆ ਔਰ ਇਹ ਗੱਡੀ ਡੈਮੇਜ ਹੋ ਗਈ। ਜਿਹੜਾ ਇਸ ਦਾ ਇੰਚਾਰਜ ਸੀ ਮੇਜਰ ਉਹ ਵੀ ਜ਼ਖਮੀ ਹੋ ਗਿਆ, ਜਿਹੜੇ ਬਾਕੀ ਕਮਾਂਡੋ ਸੀ ਉਹਨਾਂ ਨੂੰ ਪਿੱਛੇ ਵਾਪਸ ਮੁੜਨਾ ਪਿਆ। ਬਰਾੜ ਕਹਿੰਦਾ ਕਿ ਸਾਡੀ APC ਪ੍ਰਕਰਮਾ ਦੇ ਵਿੱਚ ਭੇਜਣ ਦੀ ਜਿਹੜੀ ਸਕੀਮ ਸੀ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਫੇਲ ਹੋ ਗਈ। ਹਾਂਜੀ ਤੇ ਵੀਰ ਜੀ, ਜਿਹੜੇ ਫਾਈਟਰਸ ਸੀਗੇ ਇਨ ਅਕਾਲ ਤਖਤ ਸਾਹਿਬ ਐਂਡ ਇਨ ਦੀ ਹੋਲ ਪ੍ਰਮਾਈਸਿਸ, ਦੇ ਵਰ ਵੈਰੀ ਲੈਸ ਇਨ ਨੰਬਰ ਐਸ ਕੰਪੇਅਰ ਟੂ ਦੀ ਅਦਰ ਆਰਮੀ ਐਂਡ ਆਲ ਮਿਲਟਰੀ ਫੋਰਸਿਸ। ਸੋ ਦੈਨ ਆਲਸੋ ਦੇ ਵਰ completely restricting all the army and military. So then also what was the need to introduce the tank into the premises? Vikho mainu us gal da bahut keh sakda hai ki ek sachai de nede lagdi hai ki jehde utthon de chashmdeed gawah ne ki jadon 5 june di addi raat nu general shabeek singh zakhmi halat de vich sant janel singh aur bhai amreek singh de kol aunde ne, ਤਾਂ ਉਹਨਾਂ ਦੇ ਜਿਹੜੇ ਸ਼ਬਦ ਨੇ, ਉਹਨਾਂ ਦੀ ਆਖਰੀ ਮੁਲਾਕਾਤ ਕਿਤਾਬ ਦੇ ਵਿੱਚ ਵੀ ਮੈਂ ਦਰਜ ਕੀਤੇ ਨੇ, ਉਹ ਸ਼ਬਦ ਨੇ ਕਹਿੰਦੇ ਨੇ ਕਿ ਬੇਸ਼ੱਕ ਟੈਂਕਾਂ ਦੇ ਅੱਗੇ ਅਸੀਂ ਆਦਮੀ ਲੜਾਈ ਨਹੀਂ ਲੜ ਸਕਦੇ, ਪਰ ਕਹਿੰਦੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਰਤੀ ਫੌਜ ਪੈਦਲ ਚੱਲ ਕੇ ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਹੋ ਸਕੀ, ਤੇ ਇਹਨਾਂ ਨੂੰ ਟੈਂਕਾਂ ਦੀ ਵਰਤੋਂ ਕਰਨੀ ਪਈ ਹੈ। ਸੋ ਪਹਿਲਾਂ ਤਾਂ ਬਰਾੜ ਨੇ ਕੋਸ਼ਿਸ਼ ਕੀਤੀ, ਆਰਮੀ ਆਫਿਸਰ ਨੇ, ਕਿ ਟੈਂਕਾਂ ਦੇ ਉੱਪਰ ਬਹੁਤ ਤੇਜ਼ ਜਿਹੜੀਆਂ ਹੈਲੋਜਨ ਲਾਈਟ ਸੀਗੀਆਂ ਉਹ ਬਿਲਕੁਲ ਪ੍ਰਕਰਮਾ ਦੇ ਵਿੱਚ, ਉਹਨਾਂ ਦਾ ਕਹਿਣਾ ਕਿ ਅਸੀਂ 3 ਟੈਂਕਾਂ ਦੀ ਵਰਤੋਂ ਕੀਤੀ, ਜਿਹੜੇ ਅੰਦਰਲੇ ਯਾਤਰੂ ਨੇ ਉਹਨਾਂ ਦਾ ਕਹਿਣਾ ਕਿ 10-12 ਟੈਂਕ ਸੀ, ਪਰ ਜਿਹੜੇ ਕਾਫੀ ਹੋਰ ਹਵਾਲਾ ਸਰੋਤ ਮਿਲਦੇ ਨੇ 6-7 ਟੈਂਕ ਦੀ ਜਿਹੜੀ ਵਰਤੋਂ ਸੀ ਉਹ ਕੀਤੀ ਗਈ। ਸਭ ਤੋਂ ਪਹਿਲਾਂ ਤੇ ਤੇਜ਼ ਲਾਈਟਾਂ ਜਿਹੜੀਆਂ ਸੀ ਉਹ ਅਕਾਲ ਤਖਤ ਸਾਹਿਬ ਵੱਲ ਬਿਲਕੁਲ ਸਾਹਮਣੇ ਟੈਂਕ ਖੜੇ ਕਰਕੇ ਅਕਾਲ ਤਖਤ ਸਾਹਿਬ ਤੇ ਬਿਲਕੁਲ ਤੇਜ਼ ਲਾਈਟ ਮਾਰੀ ਗਈ, ਜਿਹੜੇ ਅੰਦਰ ਲੜ ਰਹੇ ਨੇ ਉਹਨਾਂ ਦੀਆਂ ਜਿਹੜੀਆਂ ਅੱਖਾਂ ਨੇ ਉਹਨਾਂ ਦੇ ਬਿਲਕੁਲ ਸਾਹਮਣੇ ਜਦੋਂ ਲਾਈਟ ਰਿਫਲੈਕਟ ਕਰੇਗੀ ਤਾਂ ਉਹਨਾਂ ਨੂੰ ਕੁਛ ਨਜ਼ਰ ਨਹੀਂ ਆਵੇਗਾ। ਉਹ ਕਹਿੰਦਾ ਕਿ ਪਰ ਹੈਲੋਜਨ ਜਿਹੜੀ ਲਾਈਟ ਸੀ ਉਹ ਕੁਛ ਸਕਿੰਟਾਂ ਦੇ ਬਾਅਦ ਹੀ ਸੜ ਜਾਂਦੀ ਸੀ। ਦੂਸਰੀ ਗੱਲ ਸੀਗੀ ਕਿ RPG ਜਦੋਂ ਰਾਕਟ ਪ੍ਰੋਪੈਲਡ ਗ੍ਰਨੇਡ APC ਨੂੰ ਵੱਜ ਗਿਆ ਤਾਂ ਕਹਿੰਦੇ ਅਸੀਂ ਇਸ ਰਿਸਕ ਨੂੰ ਲੈਣ ਦੇ ਵਿੱਚ ਵੀ ਖਤਰਾ ਸਮਝਿਆ ਕਿ ਟੈਂਕ ਨੂੰ ਵੀ ਉਹ ਤਬਾਹ ਕਰ ਸਕਦਾ। ਸੋ ਫਿਰ ਸਾਡੇ ਕੋਲ ਇੱਕੋ ਹੀ ਨਿਸ਼ਾਨਾ ਰਹਿ ਗਿਆ ਸੀ, ਇੱਕ ਤਾਂ ਹੋਵਿਟਜ਼ਰ ਗਨ ਤੇ ਦੂਸਰਾ ਸੀਗਾ ਕਿ ਟੈਂਕ ਜਿਹੜੇ ਨੇ ਵਿਜੈਂਤ ਟੈਂਕ ਉਹਨਾਂ ਨੂੰ ਪ੍ਰਕਰਮਾ ਦੇ ਵਿੱਚ ਲਿਜਾ ਕੇ। ਸੋ ਇਹ 26 ਮਦਰਾਸ ਇਹਨਾਂ ਟੈਂਕਾਂ ਦੇ ਨਾਲ ਹੀ ਦਾਖਲ ਹੋਈ ਕਿਉਂਕਿ ਪੈਦਲ ਤੌਰ ਤੇ ਅੱਗੇ ਨਹੀਂ ਵੱਧ ਸਕੀ। ਸੋ ਮੰਜੀ ਸਾਹਿਬ ਵਾਲੇ ਪਾਸਿਓਂ ਇਹ ਟੈਂਕ ਜਿਹੜੇ ਸੀਗੇ ਉਹ ਪ੍ਰਕਰਮਾ ਦੀਆਂ ਪੌੜੀਆਂ ਪਹਿਲਾਂ ਹੀ ਤੋੜ ਦਿੱਤੀਆਂ ਜਾ ਚੁੱਕੀਆਂ ਸੀ ਜਦੋਂ APC ਨੂੰ ਅੰਦਰ ਭੇਜਿਆ ਸੀ। ਸੋ ਇਹ ਟੈਂਕ ਅਕਾਲ ਤਖਤ ਸਾਹਿਬ ਵੱਲ ਵਧੇ ਤੇ ਉੱਥੋਂ ਇਹਨਾਂ ਨੇ ਸਕੁਐਸ਼ ਹੈਡ ਸ਼ੈਲਸ, ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਹੜੇ ਜਿਸ ਤਰ੍ਹਾਂ ਜਗਜੀਤ ਸਿੰਘ ਅਰੋੜਾ ਦਾ ਕਥਨ ਹੈ ਕਿ ਸਕੁਐਸ਼ ਹੈਡ ਸ਼ੈਲਸ, ਭਾਵੇਂ ਕਿ ਬਰਾੜ ਲਿਖਦਾ ਹੈ ਕਿ ਅਸੀਂ ਆਪਣੇ ਟੈਂਕਾਂ ਦੀਆਂ ਮਸ਼ੀਨ ਗੰਨਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਫਾਇਰਿੰਗ ਕੀਤੀ, ਪਰ ਜਿਹੜਾ ਜਗਜੀਤ ਸਿੰਘ ਅਰੋੜਾ ਨੇ ਦੱਸਿਆ ਕਿ ਸਕੁਐਸ਼ ਹੈਡ ਸ਼ੈਲਸ ਦੀ ਵਰਤੋਂ ਕੀਤੀ ਗਈ। ਜਿਹੜੇ ਸਕੁਐਸ਼ ਹੈਡ ਸ਼ੈਲਸ ਨੇ ਉਹ ਬਖਤਰ ਤੋੜਨ ਦੇ ਵਾਸਤੇ ਜਾਂ ਵੱਡੀਆਂ ਬਿਲਡਿੰਗਸ ਤੋੜਨ ਦੇ ਵਾਸਤੇ ਜਾਂ ਜਿਹੜੇ ਬਹੁਤ ਵੱਡੇ ਤੁਸੀਂ ਕਹਿ ਸਕਦੇ ਹੋ ਕਿ ਆਰਮਰਡ ਫੋਰਟੀਫਿਕੇਸ਼ਨ ਹੁੰਦੀ ਹੈ ਉਸ ਨੂੰ ਤੋੜਨ ਦੇ ਵਾਸਤੇ ਵਰਤੇ ਜਾਂਦੇ ਨੇ। ਜਦੋਂ ਉਹ ਕਿਸੇ ਵੀ ਚੀਜ਼ ਦੇ ਨਾਲ ਉਹ ਸਕੁਐਸ਼ ਹੈਡ ਸ਼ੈਲ ਟਕਰਾਉਂਦਾ ਹੈ ਤੇ ਸਭ ਤੋਂ ਪਹਿਲਾਂ ਇੱਕ ਸ਼ੌਕ ਵੇਵ ਪ੍ਰੋਡਿਊਸ ਕਰਦਾ ਹੈ। ਜਦੋਂ ਦੀਵਾਰ ਦੇ ਨਾਲ ਟਕਰਾਉਂਦਾ ਸ਼ੌਕ ਵੇਵ ਪ੍ਰੋਡਿਊਸ ਹੁੰਦੀ ਹੈ ਤੇ ਜਦੋਂ ਇਮਾਰਤ ਹਿੱਲ ਜਾਂਦੀ ਹੈ ਫਿਰ ਉਹ ਬਲਾਸਟ ਕਰਦਾ ਹੈ। ਸੋ ਉਸ ਤਰ੍ਹਾਂ ਦੇ ਜਨਰਲ ਜਗਜੀਤ ਸਿੰਘ ਅਰੋੜਾ ਦੇ ਮੁਤਾਬਕ ਕੋਈ 80 ਤੋਂ ਵੱਧ ਗੋਲੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜੇ ਨੇ ਉਹਨਾਂ ਦੀ ਵਰਤੋਂ ਜਿਹੜੀ ਉਹ ਕੀਤੀ ਗਈ। ਸੋ ਟੈਂਕਾਂ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਇਮਾਰਤ ਨੂੰ ਬਿਲਕੁਲ ਉਡਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਸੀਗੇ ਅਕਾਲ ਤਖਤ ਸਾਹਿਬ ਦੇ ਜਿਹੜੇ ਪ੍ਰਕਰਮਾਂ ਦੇ ਜਿਹੜੇ ਹੋਰ ਮੋਰਚੇ ਸੀਗੇ ਉਹਨਾਂ ਦੇ ਉੱਪਰ ਕਾਬੂ ਪਾਉਣ ਦੇ ਜਿਹੜੀ ਫੌਜ ਸੀ ਉਹ ਕਾਮਯਾਬ ਹੋਈ, ਪਰ ਪਿਆਦਾ ਤੌਰ ਤੇ ਜਿਹੜੀ ਫੌਜ ਸੀ ਕਿਸੇ ਵੀ ਪਾਸਿਓਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਨਹੀਂ ਹੋ ਸਕੀ। ਉਦੋਂ ਹੀ ਦਾਖਲ ਹੋਈ ਜਦੋਂ ਟੈਂਕਾਂ ਦੇ ਨਾਲ ਹੌਬਿਟਜ਼ਰ ਗਨ ਦੇ ਨਾਲ ਸਪੈਸ਼ਲ ਸ਼ੈਲ ਦੇ ਨਾਲ ਇਹਨਾਂ ਸਾਰੀਆਂ ਬਿਲਡਿੰਗਸ ਤੇ ਜਿਹੜੀ ਫੋਰਟੀਫਿਕੇਸ਼ਨ ਸੀ ਉਸ ਨੂੰ ਉਡਾ ਦਿੱਤਾ ਗਿਆ। ਹਾਂਜੀ ਤੇ ਇਹਨੇ ਲੈਸ ਨੰਬਰ ਦੇ ਵਿੱਚ ਜਿਹੜੇ ਫਾਈਟਰਸ ਸੀਗੇ ਉਹ ਬਹੁਤ ਹੀ ਬਹਾਦਰੀ ਦੇ ਨਾਲ ਸਾਰੀ ਦੀ ਸਾਰੀ ਮਿਲਟਰੀ ਫੋਰਸਸ ਦੇ ਨਾਲ ਲੜ ਰਹੇ ਸੀਗੇ ਤੇ ਉਹਨਾਂ ਨੇ ਆਪਣਾ ਪੂਰਾ ਵਾਹ ਲਾ ਕੇ ਬਹੁਤ ਹੀ ਮੁਸ਼ਕਿਲ ਦੇ ਨਾਲ ਅਕਾਲ ਤਖਤ ਦੇ ਉੱਤੇ ਫੌਜ ਨੂੰ ਆ ਕੇ ਕਾਬੂ ਹੋਣ ਦਿੱਤਾ ਤੇ ਹੁਣ ਕਿਉਂਕਿ ਤੀਵੀਂ ਵੜੇਗੰਢ ਹੈਗੀ ਹੈ ਇਸ 1984 ਬਲੂ ਸਟਾਰ ਆਪਰੇਸ਼ਨ ਦੀ ਤੇ ਇਸ ਮੌਕੇ ਤੇ ਵੀਰ ਜੀ ਨੇ ਇੱਕ ਡਾਕੂਮੈਂਟਰੀ ਤਿਆਰ ਕੀਤੀ ਹੈ ਤੇ ਤੁਸੀਂ ਉਸ ਡਾਕੂਮੈਂਟਰੀ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਵੀ ਸਕਦੇ ਹੋ ਤੇ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇੱਥੇ ਆਏ ਸਾਡੇ ਸਟੂਡੀਓ ਦੇ ਵਿੱਚ ਤੇ ਸਾਨੂੰ ਪੂਰੀ ਡਿਟੇਲਡ ਜੀਓਗ੍ਰਾਫਿਕਲ ਲੋਕੇਸ਼ਨਸ ਦੇ ਨਾਲ ਸਾਨੂੰ ਇਹਨੀ ਇਨਫੋਰਮੇਸ਼ਨ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਸਿੱਖ ਚੈਨਲ ਦੇ ਸਾਰੇ ਵਿਊਅਰਸ ਦਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਸਾਡੇ ਇਸ ਪ੍ਰੋਗਰਾਮ ਨੂੰ ਦੇਖਣ ਦਾ ਤੇ ਇਸ ਨੂੰ ਐਪਰੀਸ਼ੀਏਟ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।